पंजाब दीयां सब तहसीलों पद्धर ते वोमेन सैल फैमिली कोर्ट्स कोर्ट ऑफ एडिशनल वर्गे केसां दा निपटारा हुंदा सी। हुण इह सारी केस जिला पद्धर दीयां अदालतों विच लै जाण दे विरोध विच पंजाब दीयां सब तहसीलों के बार एसोसीएशन के प्रधान अते अहुदेदारां ने नाभा विखे हंगामी मीटिंग कीती है अते फैसला लिया कि जेकर सरकार ने वकीलों दीयां मंगां ना मन्नियां तां 1 अगस्त नूं 1 हफ्ते लई हड़ताल ते चले जाणगे अते नाल ही चक्का जाम करन लई भी मजबूर होणगे। ਨਾਭੇ ਦੇ ਵਿੱਚ ਸਾਰੇ ਪੰਜਾਬ ਦੇ ਸਬ ਡਿਵੀਜ਼ਨ ਦੇ ਪ੍ਰਧਾਨਾਂ ਅਤੇ ਸੈਕਟਰੀਆਂ ਦੀ ਮੀਟਿੰਗ ਬੁਲਾਈ ਗਈ ਆ। ਇਹ ਮੀਟਿੰਗ ਦਾ ਮੇਨ ਮੁੱਦਾ ਹੈਗਾ ਕਿ ਸਬ ਡਿਵੀਜ਼ਨਾਂ ਦੇ ਜੋ ਐਡਵੋਕੇਟ ਸਾਹਿਬਾਨ ਨੇ ਉਹ ਕਹਿੰਦੇ ਨੇ ਕਿ ਏ ਡੀ ਜੇ ਦੀ ਪੋਸਟ ਆ ਜਿਹੜੀ ਉਹ ਸਬ ਡਿਵੀਜ਼ਨ 'ਤੇ ਹੋਣੀ ਚਾਹੀਦੀ ਆ। ਦੂਸਰਾ ਜੋ ਸਰਕਾਰ ਨੇ ਇੱਕ ਐਗਰੀਕਲਚਰ ਡੈਪਟਨੈਸ ਬਿੱਲ ਨਵਾਂ ਬਣਾਇਆ ਉਹਦੇ ਵੀ ਜਿਹੜਾ ਹੈਗਾ ਉਹ ਡਿਸਟ ਸਬ ਡਿਵੀਜ਼ਨ ਪੱਧਰ ਤੋਂ ਚੱਕ ਕੇ ਡਿਸਟ੍ਰਿਕਟ ਪੱਧਰ 'ਤੇ ਉਹ ਫੋਰਮ ਨੂੰ ਲਿਜਾ ਰਹੇ ਨੇ। ਉਹ ਸਾਡੀ ਮੰਗ ਆ ਵੀ ਉਹ ਸਬ ਡਿਵੀਜ਼ਨ ਪੱਧਰ 'ਤੇ ਨਿਯੁਕਤ ਹੋਣਾ ਚਾਹੀਦਾ। ਇਸ ਤਰ੍ਹਾਂ ਹੀ ਫੈਮਿਲੀ ਕੋਰਟਸ ਨੇ ਫੈਮਿਲੀ ਕੋਰਟਸ ਦੇ ਵਿੱਚ ਜੋ ਡਿਸਪੂਟ ਸੀਗੇ ਫੈਮਿਲੀ 'ਚ ਦੇ ਉਹ ਪਹਿਲਾਂ ਸਬ ਡਿਵੀਜ਼ਨ ਪੱਧਰ 'ਤੇ ਹੁੰਦੇ ਸੀ ਅਤੇ ਹੁਣ ਉਹ ਚੱਕ ਕੇ ਡਿਸਟ੍ਰਿਕਟ ਪੱਧਰ 'ਤੇ ਸਰਕਾਰ ਅਤੇ ਹਾਈ ਕੋਰਟ ਲਿਜਾ ਰਹੀ ਆ। ਇਹ ਸਾਡੀ ਮੰਗ ਆ ਵੀ ਸਾਰਾ ਸਬ ਡਿਵੀਜ਼ਨ ਦੇ ਪੱਧਰ 'ਤੇ ਹੋਣਾ ਚਾਹੀਦਾ ਅਤੇ ਜੇ ਨਹੀਂ ਹੁੰਦਾ ਹੈਗਾ ਤਾਂ ਐਡਵੋਕੇਟਸ ਨੂੰ ਅਤੇ ਆਮ ਲੋਕਾਂ ਨੂੰ ਵੀ ਬਹੁਤ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਊਗਾ। ਇੱਕ ਪਾਸੇ ਤਾਂ ਸਰਕਾਰ ਵੀ ਕਹਿ ਰਹੀ ਆ ਹਾਈ ਕੋਰਟ ਵੀ ਕਹਿ ਰਹੀ ਆ ਕਿ ਲੋਕਾਂ ਨੂੰ ਅਸੀਂ ਘਰ ਘਰ ਇਨਸਾਫ ਦੇਣਾ, ਪਰ ਦੂਜੇ ਪਾਸੇ ਇਸ ਤਰ੍ਹਾਂ ਦੇ ਕਾਨੂੰਨ ਬਣਾ ਰਹੇ ਨੇ ਕਿ ਜਿਹੜਾ ਹਰ ਇੱਕ ਕੰਮ ਆ ਸਬ ਡਿਵੀਜ਼ਨ ਪੱਧਰ ਤੋਂ ਡਿਸਟ੍ਰਿਕਟ ਪੱਧਰ 'ਤੇ ਸੈਂਟਰਲਾਈਜੇਸ਼ਨ ਕਰ ਰਹੇ ਨੇ ਅਤੇ ਡਿਸਟ੍ਰਿਕਟ ਲੈਵਲ 'ਤੇ ਘੱਟੋ ਘੱਟ 10-10 12-12 ਐਡੀਸ਼ਨਲ ਡਿਸਟ੍ਰਿਕਟ ਜੱਜ ਬੈਠੇ ਨੇ। ਜੇ ਉਹਨਾਂ ਨੂੰ ਸਬ ਡਿਵੀਜ਼ਨ ਪੱਧਰ 'ਤੇ ਲਾ ਦਿੱਤਾ ਜਾਂਦਾ ਤਾਂ ਨਾ ਸਰਕਾਰ ਦੇ ਕੋਈ ਖਰਚੇ 'ਚ ਫਰਕ ਪੈਂਦੀ ਆ, ਨਾ ਕਿਸੇ ਨੂੰ ਤਨਖਾਹ ਫਾਲਤੂ ਦੇਣੀ ਆ। ਕੋਰਟ ਨੇ ਕੰਪਲੈਕਸ ਸਾਰੀਆਂ ਸਬ ਡਿਵੀਜ਼ਨਾਂ ਦੇ ਬਣ ਚੁੱਕੇ ਨੇ। ਸੋ ਸਾਡੀ ਮੰਗ ਆ ਵੀ ਇਹ ਜਿਹੜੇ ਨੇ ਸਬ ਡਿਵੀਜ਼ਨ ਪੱਧਰ 'ਤੇ ਲੋਕਾਂ ਨੂੰ ਇਨਸਾਫ ਦੇਣ ਦੇ ਲਈ ਏ ਡੀ ਜੇ ਦੀ ਪੋਰਟ ਆਫ ਫੈਮਿਲੀ ਕੋਰਟਸ ਦੇ ਜਿਹੜੇ ਡਿਸਪਿਊਟ ਨੇ ਅਤੇ ਐਗਰੀਕਲ ਡੈਪਟਨੈਸ ਬਿੱਲ ਆ ਜਿਹੜਾ ਅਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਬ ਡਿਵੀਜ਼ਨ ਪੱਧਰ 'ਤੇ ਹੱਲ ਹੋਣੀਆਂ ਚਾਹੀਦੀਆਂ ਨੇ ਅਤੇ ਆ ਸਾਰੀਆਂ ਸਬ ਡਿਵੀਜ਼ਨਾਂ ਨੇ ਤਕਰੀਬਨ ਇੱਥੇ 37-38 ਜਿਹੜੀਆਂ ਸਬ ਡਿਵੀਜ਼ਨ ਨੇ ਟੋਟਲ ਪੰਜਾਬ ਦੇ ਵਿੱਚ, ਉਹਨਾਂ ਵਿੱਚੋਂ 32-33 ਜਿਹੜੇ ਸਬ ਡਿਵੀਜ਼ਨ ਆਏ ਨੇ ਇੱਥੇ ਪ੍ਰਧਾਨ ਅਤੇ ਸੈਕਟਰੀ, ਉਹਨਾਂ ਨੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ ਕਿ 31 ਤਰੀਕ ਤੱਕ 31-7 ਤੱਕ 31 ਜੁਲਾਈ ਤੱਕ ਸਰਕਾਰ ਅਤੇ ਹਾਈ ਕੋਰਟ ਨੇ ਕੋਈ ਫੈਸਲਾ ਨਾ ਕੀਤਾ ਤਾਂ ਅਸੀਂ 1 ਤਰੀਕ ਤੋਂ ਰੈਗੂਲਰ ਸਟ੍ਰਾਈਕ 'ਤੇ ਜਾਵਾਂਗੇ 1 ਹਫ਼ਤੇ ਦੇ ਲਈ ਅਤੇ ਰੋਜ਼ਾਨਾ ਅਦਾਲਤਾਂ ਦੇ ਬਾਹਰ ਤੱਪੜ ਵਸਾ ਕੇ ਅਸੀਂ ਧਰਨਾ ਦੇਵਾਂਗੇ ਅਤੇ 3 ਅਗਸਤ ਨੂੰ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜੀ ਵੀ ਸਬ ਡਿਵੀਜ਼ਨ ਦੇ ਨੇੜੇ ਮੇਨ ਸਬ ਡਿਵੀਜ਼ਨ ਲੈਵਲ 'ਤੇ ਸਬ ਡਿਵੀਜ਼ਨ 'ਤੇ ਜਿਹੜਾ ਵੀ ਕੋਈ ਹਾਈਵੇ ਪੈਂਦਾ ਹੋਊਗਾ ਉਹ 'ਤੇ ਅਸੀਂ 11-12 ਵਜੇ ਤੱਕ ਚੱਕਾ ਜਾਮ ਕਰਾਂਗੇ। ਨਾਭਾ ਤੋਂ ਸੁਖਚੈਨ ਸਿੰਘ ਲੋਬਾਣਾ ਦੀ ਰਿਪੋਰਟ, ਪਹਿਰੇਦਾਰ ਟੀਵੀ।